हेलो दोस्तों, पहले तो मेरे वालों प्यार भाई सारे सत श्री अकाल। तो आप उम्मीद करते हैं कि तुम सारे ठीक ठाक हैं, तो परमात्मा तुम इदा ही चढ़ती कला बख्शे। तो मैं तो वैसे अज लेट हो गया, तो अज यार कुछ तबीयत भी नहीं सी ठीक है, तो शरीर च दर्द जहा पै गया, सगा उठन जी नहीं किया यार, उठन जी नहीं किया करके जरिए बड़ा ही लेट उठा। मैं तुम दस्या भी सगा इधर जी मिट्टी रही सी तंदूर उधरों ला दी, आज हम मिट्टी भेज के गए बेचारे, मिट्टी भेज गए तो हम की हुई है, तो फिर दोबारे जो गल गए तो फिर वह भी लागे। हाँ तंदूर पर बहुत मेहनत बहुत आई है बीबे की, मेहनत तो पुछो ही कुछ ना, किन्ने दिन हो गया बेचारे लगे हूँ, तो हौली हौली बढ़ना होंगे। पहले तंदूर नहीं एक दो दिन तो खड़े कर ही लग जाते, फिर जगह भी चाहिए, साफ सफाई भी चाहिए आले दुआले, तो उन्होंने रखन रखना कितने आ, फिर यह भी देखना पैंता है। बाकी तंदूर देखते हैं चलाते अज है या कल चला, ये हूँ माता से डिपेंड करता है भी, जे तो यानी कि अजे पूरा तैयार हो गया, जे अजे कहे तो अजे फिर तंदूरी रोटियां लावे, नहीं तो फिर कल तंदूरी रोटियां लावे। वैसे तंदूरी रोटियां का की आप नान बना ली दी, तो आप नान ही लाया करा जो लाया करा, जो अपने हथी बनाने उदो नान बनाने, जो बाकी बाकी ने जे वो बनाने हो गए तो अपने हिसाब न रोटियां बनाई जाएंगे। तो राजमा तो निकले तो बहुत छेती निकले आ, निकले एक बार एक ही निकलिया हले, बाकी तो यानी कि नहीं निकले है, कि होर ही ना कुछ हो नहीं पता ला, पर हैगा तो जिदा जिथे चूंडी भर के तो जो लाई आगा तो उतों ही निकलिया, लगता तो राजमा ही आ। रात पानी पाता से भी थोड़ी जी जगह जाने के पोली हो जाऊगी, उपरों गिली होने फिर थोड़ा छेती निकल आता, जरा भी आपको कोई बीज लाया हो, इसलिए जाने के पानी थोड़ा उपरों थली लाना पैंता है, भी जोड़ा जाने के बंदा जाने के जोड़ा फल जाने के आप जो लाया हों थोड़ा छेती निकल आता है, फिर इस चीज़ का बहुत फर्क पैंता है। हूँ तो चलो टेकों तो बिचों बिचो सौके गई, जिड़िया आप लफाफे लाइया सगिया तो घा जहा ही हो गया हूँ, उधर तो कोई नहीं टेका तो अपने तो बहुत आ, होर भी जड़िया उधर आप प्याजा बच्चे है पट के लाइनिया आ, पर जिदा बच्चे बकैना सगिया बकैना ज्यादा सुकिया, जो डेकां है एक तूत सगा होया ये भी पट के लाया हो गया, टाली है ये भी हो गई आ, एक टाली इधर मैं लगता होर होंगी है शायद, वो बड़ा दिन बेल जिते लाइया है आप उत्थे होंगी पई आ, तो जो भी हो गए तो वह भी पट के फिर वो पोलोथीन के इदा ही चाड़ लेनी है, तो इदा है भी जाने के पट के सारे उस टाइम ही जाने के ला के तो नाल लाते पानी पाते फिर सुक दिया नहीं है, पर बकैना बकैना मैं लगता बूटे सुक गए क्योंकि दूसरे ज़्यादा छोटे से पता नहीं की गल हुई की नहीं हुई, वो सीधे है कि दुकानों के बीज भी है, दुकानों के बीज ला के रखा ना हो तो फिर क्योंकि पट के लाने फिर भी फर्क पै ही जाता है बूटा, जो कोई भी पट के लाने कोई हरा हों कोई नहीं हों, इस चीज़ का बहुत फर्क पैंता है। मरु चलो चली आप चलिए मूलियाँ पट्टन, तो सैकलियाँ रहन तो आप सैकलियाँ लेके जानी बनो रहन दे पुत, अं चले से मूलियाँ पट्टन, तो पहला ही मार देने मदोड़ियाँ, उत्तर मोटरसाइकिल खड़ा सगा मेरा, तो उसके बच्चे जिदा खखर लाया लगता है, तो दीदा तो है नहीं गा बच्चे जिदा अपनी सीट की बैक साइड तो भर दी सगिया बच्चे मदोड़ियाँ, तो तीन चार मदोड़ियाँ मारियां भी है, तो पता नहीं होर कि होनी अभी पुत इन्हू रहन देना सगा, तो होर पता नहीं है जो बच्चे वे कि होनी है तो कि नहीं होनी है, तो मैं बाइक अपनी क्ड के जिदा ना इतने बाहर खड़ी कर दी है, मैं क्या जो हो गया भी तो अज उन्हें जाने की जगह चेंज हो गई बाइक का, देखो की हाल बनया धोन वाली हुई पी आ, एक पेंचर हुई वो आते भाजी भी हम फोन करना, भाजी हूँ जिदा गए हैं मड़ा शहर में, तो वो कहना है उन्होंने भी जहाँ तो समान लिया कि ट्यूबलैस टायर है जिदा, तो ट्यूबलैस टायर में भाजी कहते पेंचर जिदा सौखा ही लग जाता ईजी लग जाता है, उन्होंने पता है उन्होंने लाना आता है, तो उन्होंने हम फोन करके कहना है भी समान ले आयो फिर, तो जरा आप पेंचर ला दी ट्यूबलैस टायर उन्होंने, तो नाले बाइक बुइक धो के तैयार करिए, हम की पता शायद
ਹੁਣ ਮੂਲੀਆਂ ਪੱਟ ਲਈਆਂ ਆ ਜਿੱਦਾਂ, ਅਤੇ ਮੰਮੀ ਕਹਿੰਦੇ ਵੀ ਚੱਲ ਪੱਤੇ ਤਾਂ ਨਿਕਲਣਗੇ ਵਿੱਚੋਂ, ਵੀ ਜਿੱਦਾਂ ਮੂਲੀਆਂ ਤਾਂ ਘੱਟ ਆ ਵੈਸੇ, ਅਤੇ ਪੱਤੇ ਪੱਤੇ ਕੱਢ ਕੇ ਉਬਾਲ ਕੇ ਤਾਂ ਸਬਜ਼ੀ ਇਹਦੀ ਬਣਾਵਾਂਗੇ, ਤਾਂ ਥੋੜ੍ਹੀ ਜਿਹੀ ਇੱਧਰੋਂ ਪਾਲਕ ਆ ਜਿਹੜੇ ਮੋਟੇ ਮੋਟੇ ਪੱਤੇ ਆ ਉਹ ਤੋੜ ਲਵਾਂਗੇ, ਤਾਂ ਅਗਲੀ ਵਾਰੀ ਤਾਂ ਫਿਰ ਇਹ ਪਾਲਕ ਵੀ ਯਾਨੀ ਕਿ ਸਾਰੀ ਕਟਿੰਗ ਕਰਕੇ ਤਾਂ ਪੱਟ ਦੇਣੀ ਆ, ਅਤੇ ਹੁਣ ਦੇਖਦੇ ਆਪੇ ਆਪਣੇ ਹਿਸਾਬ ਨਾਲ ਬਣਾ ਲਵਾਂਗੇ ਜਿੱਦਾਂ ਦੀ ਬਣਾਉਣੀ ਆ, ਭੁਰਜੀ ਉਬਾਲ ਕੇ ਤਾਂ ਬਣ ਜਾਣੀ ਜਿਹੜੀ ਕਰਸਤਨ ਹੋਊਗੀ ਨਾਲੇ ਉਹ ਨਿਕਲ ਜੂਗੀ ਵਿੱਚੋਂ। ਹਾਂਜੀ ਤੈਨੇ ਕਾਹਦੇ ਰੋਂਦੇ ਆ? ਅੱਛਾ ਰੋਂਦਾ ਮੇਰਾ ਪੁੱਤ, ਅਤੇ ਉਹ ਮੰਮੀ ਉਹ ਕੱਟੀ ਕਿਹਦੀ ਖੁੱਲ੍ਹੀ ਫਿਰਦੀ ਆ ਇੱਧਰ ਨੂੰ ਨਾਚ ਵੇ ਊਸ਼ਾ ਕੀ, ਉਹ ਮੈਂ ਮੂਲੀਆਂ ਲਈ ਜਾਂਦਾ ਸੀਗਾ ਅੰਦਰ ਰੱਖਣ ਨੂੰ, ਉੱਥੇ ਮੈਨੂੰ ਰੱਖਣੀਆਂ ਪੈ ਗਈਆਂ ਪਿੱਛੇ, ਅਤੇ ਉਹ ਮੱਝ ਜਿੱਦਾਂ ਖੜੀ ਹੋ ਗਈ ਆ ਅਤੇ ਹੁਣ ਉਹਨੂੰ ਮਾਤਾ ਨੇ ਕੱਟੀ ਛੱਡੀ ਆ। ਮੈਨੂੰ ਤਾਂ ਦਿਸੀ ਨਹੀਂ, ਮੈਂ ਗਿਆ ਅੰਦਰ ਵੜ ਕੇ ਰਸੋਈ 'ਚ ਅਤੇ ਉੱਥੇ ਦਿਸੀ ਨਹੀਂ ਮੈਨੂੰ ਬਾਲਟੀ ਟੂਟੀ ਥੱਲੇ ਬਾਹਰ, ਅਤੇ ਮੈਂ ਗਿਆ ਨਹੀਂ, ਉਹ ਮੈਂ ਮੱਝ ਚੋਣ ਲੱਗ ਪਿਆ ਸੀਗਾ ਅਤੇ ਮੱਝ ਇੱਦਾਂ ਸੀਗਾ ਵੀ ਮੰਮੀ ਤੋਂ ਖਿੱਚਣੀ ਹੋਣੀ ਸੀਗੀ ਕੱਟੀ, ਅਤੇ ਫਿਰ ਮੈਂ ਜਿੱਦਾਂ ਅੰਦਰੋਂ ਕਾਹਲੀ ਕਾਹਲੀ ਬਾਲਟੀ ਲੈਣ ਗਿਆ ਅਤੇ ਬਾਲਟੀ ਮੈਂ ਲੱਭੀ ਨਹੀਂ, ਮੈਂ ਛੱਡ ਕੇ ਇੱਦਾਂ ਮੁੜਿਆ, ਮੈਂ ਕਿਹਾ ਬੇਬੇ ਜਿੱਦਾਂ ਨਾ ਸਵੇਰੇ ਸਵੇਰੇ ਬਾਂਹ ਦਿਖਾ ਕੇ ਲੈ ਕੇ ਆਈ ਸੀਗੀ ਅਜੇ ਹੁਣ, ਅਤੇ ਕਿਤੇ ਇੱਦਾਂ ਹੋਵੇ ਉਹ ਖਿੱਚਣ ਲੱਗ ਪਵੇ ਅਤੇ ਫਿਰ ਉਹਦੀ ਬਾਂਹ ਨੂੰ ਫੇਰ ਝਟਕਾ ਲੱਗ ਜਾਵੇ ਅਤੇ ਜਿਹੜੀ ਮਾੜੀ ਮੋਟਾ ਯਾਨੀ ਕਿ ਫਰਕ ਪੈਣਾ ਹੈ ਬਾਂਹ ਨੂੰ, ਅਤੇ ਉਹ ਫੇਰ ਯਾਨੀ ਕਿ ਦੁਬਾਰੇ ਉੱਦਾਂ ਹੀ ਹੋ ਜਾਵੇ ਹੈ ਨਾ। ਅਤੇ ਹੁਣ ਮੰਮੀ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਚਲੋ ਤੁਸੀਂ ਆਪਣਾ ਤੰਦੂਰ ਤਿਆਰ ਕਰ ਲਓ ਜਿਹੜਾ ਰਹਿੰਦਾ ਆ, ਅਤੇ ਹੁਣ ਲੱਗੇ ਆ ਅਤੇ ਕਾਫੀ ਧੁੱਪ ਵੀ ਵੈਸੇ ਕਾਫੀ ਆ, ਉੱਦਾਂ ਇੱਥੇ ਛਾਂ ਹੈਗੀ ਆ ਜਿੱਦਾਂ ਉੱਪਰ ਦਰਖਤ ਹੈਗੇ ਆ, ਅਤੇ ਮਿੱਟੀ ਮੁੱਟੀ ਪੈਂਤੀ ਪਈ ਸੀਗੀ ਮੰਮੀ ਦੀ, ਅਤੇ ਹੁਣ ਆਉਣ ਲੱਗੇ ਆ ਮਿੱਟੀ ਲੱਗੇ ਆ ਲਾਉਣ ਜਿਹੜਾ ਆਪਣਾ ਰਹਿੰਦਾ ਆ ਤੰਦੂਰ ਬਾਕੀ ਦਾ, ਅਤੇ ਉਹ ਹੁਣ ਤਿਆਰ ਕਰਦੇ ਹਾਂ ਸਾਰਾ ਹੀ, ਅਤੇ ਫਿਰ ਇਹਦੇ ਆਲੇ ਦੁਆਲੇ ਸਾਰੇ ਇੱਥੇ ਤੱਕ ਪੱਧਰਾ ਕਰਕੇ ਤਾਂ ਹੁਣ ਨਾਲ ਲੱਗਦਾ ਯਾਨੀ ਕਿ ਦੇਖਦੇ ਹਾਂ ਉਹ ਵੀ ਜਾਣੀ ਕਿ ਹੁਣ ਮੰਮੀ ਤੋਂ ਮਿੱਟੀ ਫਰਵਾ ਲੈਣੀ ਆ ਨਾਲ ਲੱਗਦੀ, ਕੰਮ ਨਿਬੜਦਾ ਹੀ ਚੰਗਾ ਆ, ਜੇ ਮਿੱਟੀ ਨਾਲ ਇੰਨੀ ਨਾਲ ਸਰ ਗਿਆ ਫਿਰਨ ਨੂੰ ਤਾਂ ਠੀਕ ਆ, ਨਹੀਂ ਤਾਂ ਨਹੀਂ, ਉਹਦੇ ਉੱਧਰ ਡਾਂਟ ਪੈਂਦੀ ਬੱਚਿਆਂ ਨੂੰ, ਕਿਤੇ ਸ਼ਰਾਰਤਾਂ ਕਰਦੇ ਬਹੁਤ ਸ਼ਰਾਰਤਾਂ ਕਰਦੇ ਆ ਫਿਰ, ਤਾਂ ਹੀ ਇਹਨਾਂ ਨੂੰ ਡਾਂਟ ਵੀ ਤਾਂ ਹੀ ਪੈਂਦੀ ਆ। ਚੁਕਵਾਦਵਾਂ ਕੋਈ ਗੱਲ ਨਹੀਂ, ਇੱਧਰਲੀ ਸਾਈਡ ਕਰਵਾਉਣਾ, ਮੈਂ ਤਾਂ ਕਹਿੰਦਾ ਸੀ ਭਾਜੀ ਨੂੰ, ਭਾਜੀ ਕਹਿੰਦਾ ਪਹਿਲਾਂ ਇੱਥੇ ਰੱਖ ਦਿੰਦੇ ਹਾਂ ਅਤੇ ਉੱਥੇ ਫਿਰ ਭਾਜੀ ਕਹਿੰਦਾ ਫਿਰ ਗੱਡੀ ਗੁੱਡੀ ਨਹੀਂ ਬਣਦੀ, ਉੱਧਰ ਗੱਡੀ ਨਹੀਂ ਬਣਨੀ। ਲਓ ਵੀ ਦੋਸਤੋ ਹੁਣ ਲੱਗੀ ਆ ਮਿੱਟੀ ਫੇਰਨ, ਅਤੇ ਹੁਣ ਤੂੜੀ ਮਿੱਟੀ ਨੂੰ ਮਿਕਸ ਕਰਾਂਗੇ ਤਾਂ ਫਿਰ ਫੇਰਨੀ ਆ ਹੁਣ ਇਹ ਆਪਣਾ ਤੰਦੂਰ ਆ, ਦੇਖ ਲਓ ਮਿੱਟੀ ਮਿਕਸ ਕਿੱਦਾਂ ਹੁੰਦੀ ਆ, ਇਹ ਪਿੰਡਾਂ ਵਾਲੇ ਦੇਸੀ ਕੰਮ ਹੈ। ਮੰਮੀ ਇੰਨਾ ਮਿੱਟੀ ਮਿਲਾਉਂਦੇ ਸੀਗੇ ਇੰਨਾ, ਮੈਂ ਕਿਹਾ ਮੈਂ ਚੱਲ ਚਾਹ ਅਤੇ ਨਾਲੇ ਪਾਣੀ ਲਿਆਉਂਦਾ, ਮੰਮੀ ਦੀ ਚਾਹ ਨਹੀਂ ਪੀਤੀ ਸੀਗੀ ਰੋਟੀ ਖਾ ਕੇ ਤਾਂ ਜਿੱਦਾਂ, ਚਾਹ ਪੀਣ ਲੱਗੇ ਸੀਗੇ ਹੁਣ ਤੰਦੂਰ ਨੂੰ, ਫਿਰ ਮਿੱਟੀ ਲਾਉਂਦੇ ਆ ਨਾਲ ਲੱਗਦੀ, ਪਹਿਲਾਂ ਚਾਹ ਪੀ ਲਈਏ ਪਾਣੀ ਪੀ ਲਓ ਮੰਮੀ ਹੈ ਨਾ। ਹੈਲੋ ਮੰਮੀ, ਧੋ ਲਓ ਹੱਥ ਮਾੜੇ, ਚਾਹ ਪੀ ਲਓ ਪਹਿਲਾਂ, ਇੱਦਾਂ ਹੀ ਪੀ ਲੈਣੀ, ਬਹਿ ਜਾਓ ਇੱਥੇ।
ਧੋਪੇ ਬਹੁਤ ਹੋ ਗਈ ਹੈ ਨਾ ਤਾਂ ਭੈਣ ਟਿਕੀ ਪਈ ਹੈ ਇਸ ਟਾਈਮ ਦੁਪਹਿਰਾ ਬਣਿਆ ਪੂਰਾ ਐਨ ਕੜਾਕੇਦਾਰ ਅਤੇ ਇੱਦਾਂ ਵੀ ਚੱਲ ਮਿੱਟੀ ਹੁਣ ਫਿਰ ਜਾਊਗੀ ਚਲ ਸੁੱਕ ਦੇਊਗੀ ਬਾਅਦ 'ਚ ਨਹੀਂ ਤਾਂ ਉੱਤੇ ਗੋਹਾ ਮਿੱਟੀ ਫੇਰ ਨਹੀਂ ਪੈਣੀ ਹੈ ਜੀ ਫੇਰ ਜਾਏਗਾ ਤਾਂ ਕੰਮ ਨਿਭਣਾ ਇਹ ਪ੍ਰਣਾਮ ਜੀ ਚਾਹ ਚਾਹ ਪੀ ਲਈ ਆ ਅਤੇ ਹੋਣ ਲੱਗੇ ਹਾਂ ਅਸੀਂ ਤੰਦੂਰ ਲਿੱਪਣ ਆ ਦੇਖ ਲਓ ਇੱਧਰਲੀ ਸਾਈਡ ਤੋਂ ਜਾਣੀ ਕਿ ਇਹ ਤੰਦੂਰ ਦਾ ਮੂੰਹ ਆ ਅਤੇ ਬਸ ਇੱਦਾਂ ਹੀ ਸਾਰਾ ਜਾਣੀ ਕਿ ਇਹ ਜਿੱਥੋਂ ਜਿੱਥੋਂ ਵੀ ਹੈਗਾ ਆ ਉੱਚਾ ਨਹੀਂ ਮੈਂ ਇਹਨੂੰ ਸਾਰੇ ਨੂੰ ਲਿਪ ਦੇਣਾ ਆ ਬਟ ਮਿਹਨਤ ਬਹੁਤ ਆਉਂਦੀ ਹੈ ਤੰਦੂਰ ਬਣਾਉਣ 'ਤੇ ਮੇਰੀ ਬੇਬੇ ਨੂੰ ਮੈਨੂੰ ਲੱਗਦਾ ਹਫ਼ਤਾ ਹੀ ਹੋ ਗਿਆ ਲੱਗੀ ਨੂੰ ਇੱਕ ਵਾਰੀ ਤਾਂ ਬਣਨਾ ਨਹੀਂ ਹੈਗਾ ਸਾਰਾ ਹੌਲੀ ਹੌਲੀ ਬਣਨਾ ਆ ਹੈਗਾ ਥੋੜ੍ਹਾ ਜਿਹਾ ਉਹਨਾਂ ਦਾ ਦੋ ਚੌ ਮਿੰਟ ਰਹਿਣਾ ਹੈ ਨਾ ਉਹ ਇੰਨਾ ਕੁ ਰਹਿ ਗਿਆ ਬਸ ਥੋੜ੍ਹਾ ਜਿਹਾ ਬਸ ਦੋ ਚਾਰ ਮਿੰਟ ਹੋਰ ਆ ਲਿਪ ਹੋ ਜਾਣਾ ਅਤੇ ਬਾਕੀ ਇਹ ਜਿਹੜੀ ਥੱਲੇ ਹੈ ਵੀ ਸਾਰੇ ਮਿੱਟੀ ਇੱਥੇ ਵੀ ਲਿਪਣੀ ਆ ਹਜੇ ਜਿੱਥੇ ਇੱਥੇ ਮਿੱਟੀ ਪਾਈ ਹੈ ਤੁਸੀਂ ਦੇਖੇ ਆ ਮਿੱਟੀ ਪਾਈ ਹੋਈ ਇਹ ਵੀ ਸਾਰਾ ਹੀ ਲਿਪਣਾ ਆ ਹਜੇ ਦੋਸਤੋ ਇਹ ਆਪਣਾ ਤੰਦੂਰ ਹੁਣ ਯਾਨੀ ਕਿ ਤਿਆਰ ਹੋ ਗਿਆ ਥੋੜ੍ਹੀ ਬਹੁਤੀ ਕਸਰ ਰਹਿ ਗਈ ਆ ਯਾਨੀ ਕਿ ਆਹ ਫੇਰ ਦਿੱਤੀ ਇੱਥੇ ਵੀ ਮਿੱਟੀ ਅਤੇ ਹੁਣ ਮਿੱਟੀ ਵੀ ਘੱਟ ਗਈ ਸੀ ਅਤੇ ਮਿੱਟੀ ਉੱਧਰ ਪੈਂਦੀ ਪਈ ਆ ਅਤੇ ਦੁਪਹਿਰਾ ਵੀ ਕਾਫੀ ਹੋ ਗਿਆ ਅਤੇ ਹੁਣ ਮੰਮੀ ਹੁਣੀ ਤਾਂ ਚੱਲ ਗਏ ਅੰਦਰ ਅਤੇ ਆਪਾਂ ਵੀ ਲੱਗੇ ਹਾਂ ਰੈਸਟ ਕਰਨ ਅਤੇ ਬਾਕੀ ਜੇ ਸਾਡੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਉਨੇ ਟਾਈਮ ਦੇ ਲਈ ਬਾਏ।